विवाद जहा छिड़िया होया भी भाई कबर ते ना गाओ डेर ते ना जाओ तो दूजी तरके नहीं भी भाई किसी की समस्या तो तुम भी उस पड़ा के निकले हाँ उ भी इस गीत के वे कई तरह के गिले शिकवे जे कुछ भैन वीर ने किए पर प्रभाव आए भाई जाना नहीं जाना है तो बंद की निजी मर्जी असं कोई टिप्पणी नहीं करते थोड़े की विचार जायो भाई जान तो कोई प्रॉब्लम नहीं देखो हम जो मैं गाँव वाला भाई है ना तो पर ना हो उत्थे जाके उन्हां दी बोली उत्थे जाके उन्हां दी बोली उत्थे जाके उन्हां दी बोली सच जागो बस कहन दा मतलब ते चंगा बहुत थावां ते कुछ हैगा गड़बड़ बहुत थावां ते हैगी है पर मैं लगता तुसीं आपदा कॉन्सैप्ट ना छड्डो जिहड़ी सिख्या तुसीं क्योंकि ऐ ना भाई 40 सालां दा हो गया मैं भी हुण पहली जनवरी नूं 40 दा होया ते हुण तक जिहड़ी इक बंतर बंदे दी बनदी इक थॉट प्रोसैस बनदा सुभाअ बनदा बंदे दा उह बन चुक्किआ हुण हुण इहनूं बदलण दी लोड़ नहीं मैनूं जो छोटे हुंदे तों दादी दी उंगल फड़ के गुरद्वारा साहिब गए आ ते 40 साल तक हुण इह अंदर वस गई चीज़ कि जिहड़ा इह सिख फलसफा हिंदू फलसफा मुसलमानां दा फलसफा है इह सारे इकट्ठे है चाचे ताया दे हैगे आ धीआं पुत सारे प्यो साडा इक निरंकार है सो मैनूं लगदा जाओ किते वी ते पर वो आपकी बोली जी ना बदलो है जाके किते उहनूं कहता भी हाँ जी तुहानूं मत्था टेकदे जी तुसीं तां सिरा लाता जी इदां नहीं बस ठीक है बंदगी वाले हैगे वह भूमि है जी अपनी पंजाब की कि उत्थे बंदगी वाले हमेशा सी हुण है तो आने वाले समय से भी रहेंगे पर जिन्हें दीन दे इस चीज़ तो जरूर सचेत रहो कि जिन्हें देखते हैं उन्हें नहीं है थोनों भी फोन के टली कदे कदे खड़कदी कि नहीं भाई साढ़े डेरे ते आके गा जो फलाना समागम हाँ भाई जिवें उत्थे अपने डेरे है दरबार है सो फोन करते हैं पर वो सारा वैरी प्रोफेसनल ही हुंदा है कि वह सज्जन उत्थों की मैनेजमेंट है जी आप पे करती है तो वो बदले आप सारा अपना साजो समान लैके दो घंटे तीन घंटे जिन्ना टाइम उन्होंने मन होंगे पिंडा के लोग होंगे बई उ आपके परिवार बैठे सो चंगा डिस्कस करी दे सो मैनू नहीं कदे इदा लग्या पर यह है कि आपका मूल ना छड़ीए बस जी सब तो मैं पता ये सवाल क्यों पूछा क्योंकि पिछले दिनों भाई जस्सी होर ने इस चीज़ बारे अपनी एक स्टेटमेंट दी सी तो मैं अप्रीशिएट करना मैं उन्होंने किसी गल दे भी वो थी हाँ ठीक है कि असी जिदे हाँ असी वो बन के रहीए पर गल मैं एड ऑन जरूर कर दें कि जाइए असं जिथे भी क्योंकि ना अज बई वैसे एक मेरा ही सवाल है कि तुम कोई ऐसी जगह दसो जिथे नशा नहीं है कोई मैं सारे ऑल वर्ल्ड दस दो भी तू गीत गाने कमर तो तेरा खाड़ा लगता तो उत्थे कोई भी बंदा नशा करके नहीं आऊगा कोई एक जगह मैं दस दो कि भावें साढ़े विआह हो भावें कोई खेडों का टूरनामेंट हो भावें कोई सभ्याचारक मेला हो भावें कोई जगह हो जिथे भी हो जिथे नशा नहीं नशा हर क्योंकि हम मैं बई गा गा देख लिया 1600 अखाड़े च मैं लगता है सारा ही यह सिस्टम आ गया गीतां च कुटिया च भी गा के देख लिया डेरिया च भी गा के देख लिया कबरां ते भी गा के देख लिया मंदिरां च भी गा के देख लिया टूरनामेंटा च भी गा के देख लिया सो सब बाहर अंदर गा के देख लिया नशा तो हर थान ते हैगा भाई पर रौला मैनूं लगता है कि घर बैठन की बजाय होका दो पर बस कायम होकर दो कि थोड़ी गल च अड़ोलता ना हो जो थोड़ा फलसफा हैगा जे गुरु नानक दे पुत हैगे तो कह दो बस है वाह वाह ना इधर हुई है तो ना इधर हुई है ठीक है गुरु नानक का फलसफा है जरा नफरत साढ़े अंदर है नहीं गुरु गोबिंद सिंह का पुत नहीं हो सकता जो कमेंटा च किसी गाला करता है तो जटेजा से कोई झलवी ये गल कर किसी नफरत करता है क्योंकि सिंबोलिकली जो चार दरवाजे है ना बई सारा कुछ ही कह गए तो साई मियाँ मीर होनी तो गुरु साहब का आपस बैठना कश्मीरी पंडतों का चांदनी चौंक च गुरु साहब का सीस देना मैं लगता दो एग्जाम्पल आप कई बार पहलों भी जिक्र किया मैं लगता इतने प्रेम लिए बहुत है ਇਹ ਤੋਂ ਬਾਅਦ ਤਾਂ ਜੋ ਵੀ ਅਸੀਂ ਹੋਰ ਸੈਕਿੰਡ ਥਰਡ ਫੋਰਥ ਸਟੇਟਮੈਂਟ ਦੇ ਰਹੇ ਹਾਂ ਇਹਨਾਂ 'ਚ ਕਿਤੇ ਨਾ ਕਿਤੇ ਕੋਈ ਮਿਲਾਵਟ ਹੋ ਸਕਦੀ ਹੈ ਪਰ ਇਹ ਦੇਸੀ ਘਿਓ ਵਰਗੀ ਹੈ ਕਿ ਅਸੀਂ ਇੱਕ ਹੈ ਜਿੱਥੇ ਮਰਜ਼ੀ ਹੋਕਾ ਦਈਏ ਪਰ ਬਸ ਉਹੀ ਗੱਲ ਕਿ ਉਹਦੇ 'ਚ ਸੱਚ ਹੋਵੇ ਇੱਕ ਦਿਨ ਨਾ ਬਾਈ ਜੀ ਮੇਰਾ ਖਿਆਲ ਵੀ ਇਹ ਹੋਊਗੀ 2 ਕੁ ਹਫ਼ਤੇ ਪੁਰਾਣੀ ਗੱਲ ਅਤੇ ਕਿਤੇ ਇੱਕ ਸੱਜਣ ਦੇ ਨਾਲ ਵਾਰਤਾਲਾਪ ਛਿੜੀ ਤੁਹਾਡਾ ਜ਼ਿਕਰ ਆ ਗਿਆ ਅੱਛਾ ਬਾਈ ਉਹ ਫਿਰ ਇਸ ਗੱਲ ਦੇ ਉੱਤੇ ਤੁਰਲੀ ਤੁਰਲੀ ਗੱਲ ਵੀ ਜਸਵੀਰ ਜੱਸੀ ਨੇ ਕੀ ਕਿਹਾ ਸਰਦਾਰ ਅਲੀ ਨੇ ਕੀ ਕਿਹਾ ਬਾਈ ਜੀ ਹੰਸਰਾਜ ਹੰਸ ਸਾਹਿਬ ਨੇ ਕੀ ਕਿਹਾ ਇੱਦਾਂ ਚਲਦੀ ਚਲਦੀ ਗੱਲ ਤੁਹਾਡੇ 'ਤੇ ਆ ਗਈ ਅੱਛਾ ਜੀ ਕਹਿੰਦੇ ਲੈ ਵੀ ਉਹਨਾਂ ਨੇ ਵੀ ਤਾਂ ਐਂ ਗਾਇਆ ਅਤੇ ਮੈਂ ਕਿਹਾ ਯਾਰ ਗੱਲ ਇਹ ਆ ਵੀ ਉਹਨਾਂ ਨੇ ਤਾਂ ਡੇਰੇ 'ਤੇ ਜਾ ਕੇ ਸਿਰਸੇ ਵਾਲੇ ਪਾਸੇ ਜਾ ਕੇ ਉੱਥੇ ਵੀ ਜੋ ਕੁਝ ਬੋਲਿਆ ਜੋ ਕੁਝ ਪੇਸ਼ ਕੀਤਾ ਅਤੇ ਭਾਵੇਂ ਉੱਥੇ ਸਟੇਜ ਵਿਚਾਲੇ ਰੁਕਵਾਈ ਗਈ ਸੀ ਮੈਂ ਕਿਹਾ ਅਸੀਂ ਉਸ ਵੇਲੇ ਨੂੰ ਵੀ ਜਾਣਦੇ ਹਾਂ ਉਹਨਾਂ ਨੇ ਜਾ ਕੇ ਉੱਥੇ ਵੀ ਗੁਰੂ ਦੀ ਗੱਲ ਕੀਤੀ ਇੱਕ ਰੱਬ ਦੀ ਗੱਲ ਕੀਤੀ ਇੱਕ ਅੱਲਾ ਦੀ ਗੱਲ ਕੀਤੀ ਇੱਕ ਵਾਹਿਗੁਰੂ ਦੀ ਗੱਲ ਕੀਤੀ ਜੀ ਮੇਰਾ ਚਿੱਤ ਕੀਤਾ ਮੈਂ ਤੁਹਾਡੀ ਇਸ ਗੱਲ ਦੇ ਉੱਤੇ ਭਿੜਾਂ ਨਹੀਂ ਨਹੀਂ ਬਾਈ ਨਹੀਂ ਨਹੀਂ
ਭਿੜਨਾ ਕਿਸੇ ਨਾਲ ਵੀ ਨਹੀਂ। ਦੇਖੋ ਮੇਰਾ ਹੁਣ 10 ਸਾਲ ਦਾ ਸਫ਼ਰ ਹੋ ਗਿਆ ਬਾਈ ਤੁਹਾਡੇ ਸਾਹਮਣੇ, ਥੋਥੋਂ ਮੈਨੂੰ ਲੱਗਦਾ ਵੀ ਕੋਈ ਗੱਲ ਮੇਰੀ ਉਹਲੇ 'ਚ ਹੈ ਨਹੀਂ। ਅਸਲ 'ਚ ਨਾ ਹੁਣ ਜਿਹੜੇ ਲੋਕ ਮੇਰੇ ਲਈ ਕੋਈ ਕ੍ਰਿਟੀਸਾਈਜ਼ ਵੀ ਕਰਦੇ ਆ ਅਤੇ ਆਏ ਨਾ ਸਮਝੋ ਕਿ ਮੈਂ ਕੋਈ ਉਹ ਕੋਈ ਚੱਲ ਵੀ ਜੀ ਗੱਲ ਕਰਕੇ, ਮੈਨੂੰ ਸੱਚਿਓ ਜਾਣੀ ਗੁਰੂ ਘਰ 'ਚ ਹੀ ਬੈਠੇ ਆਪਾਂ, ਮੈਨੂੰ ਉਹਨਾਂ ਦਾ ਵੀ ਉਨਾ ਹੀ ਮੋਹ ਆਉਂਦਾ। ਹਾਂ ਮੇਰੇ ਅੰਦਰ ਹੁਣ ਉਹ ਗੇਮ ਹੀ ਹੈ ਨਹੀਂ। ਇਹ ਤਾਂ ਨਹੀਂ ਹੈ ਕਿ ਕੋਈ ਮੈਂ ਸੰਤ ਬਿਰਤੀ 'ਚ ਹੋ ਗਿਆ, ਹਜੇ ਵੀ ਮੈਂ ਇੱਕ ਗਵਾਈ ਹਾਂ ਅਤੇ ਆਪਦੀ ਜ਼ਿੰਦਗੀ 'ਚ ਕੁਛ ਸੁਧਾਰ ਕਰਨ 'ਚ ਲੱਗਿਆ ਹੋਇਆ ਮੈਂ, ਆਪਦੀ ਗਾਇਕੀ ਥਰੂ ਲਾ ਲਓ ਜਾਂ ਮੇਰੀ ਜਿਹੜੀ ਬੈਕ ਸਟੇਜ ਲਾਈਫ। ਪਰ ਮੇਰਾ ਹੁਣ ਉਹ ਨਫ਼ਰਤ ਵਾਲਾ ਕੰਮ ਰਹਿ ਨਹੀਂ ਗਿਆ, ਕਿਉਂਕਿ ਮੈਂ ਮੈਥੋਂ ਕੋਈ ਵੀ ਆਸ ਰੱਖਿਆ ਹੀ ਨਾ ਵੀ ਮੈਂ ਕਿਸੇ ਨੂੰ ਜਵਾਬ ਦੇਵਾਂ। ਜੇ ਮੇਰਾ ਕੋਈ ਜਵਾਬ ਹੋਊਗਾ ਵੀ ਤਾਂ ਉਹ ਬਹੁਤ ਹਲੀਮੀ ਵਾਲਾ ਹੋਊਗਾ, ਔਰ ਜਿਹਨੂੰ ਵੀ ਜਵਾਬ ਦੇਊਂਗਾ ਮੈਂ ਕੋਈ ਕੋਈ ਆਂਸਰ ਕਰੂੰਗਾ ਕੋਈ ਗੱਲ, ਤਾਂ ਉਹਦੇ 'ਚ ਪਿਆਰ ਹੀ ਹੋਊਗਾ ਬਾਈ ਬਹੁਤ। ਉਹਨਾਂ ਉਸ ਕਿਰਦਾਰ ਨੂੰ ਮੈਂ ਆਪਦੇ ਵੱਡੇ ਭਰਾਵਾਂ ਵਾਂਗੂ ਸਮਝ ਕੇ, ਕੋਈ ਛੋਟਾ ਹੋਊਗਾ ਤਾਂ ਛੋਟੇ ਵੀਰਾਂ ਵਾਂਗੂ ਸਮਝ ਕੇ, ਮੈਂ ਮੇਰੇ ਜਵਾਬ ਇੱਦਾਂ ਹੀ ਹੋਣਗੇ ਬਾਈ। ਹੁਣ ਮੈਂ ਜਦੋਂ ਤੱਕ ਵੀ ਗਾਊਂਗਾ ਉਹ ਤਾਂ ਕੋਈ ਭੁੱਲ ਜੇ ਮੱਤ ਕੇ ਅਤੇ ਮੇਰਾ ਰਿਮੋਟ ਆਪਦੇ ਹੱਥ 'ਚ ਫੜ ਕੇ ਅਤੇ ਮੈਨੂੰ ਓਪਰੇਟ ਕਰ ਲੂੰਗਾ। ਵਾਹ ਵਾਹ, ਮੇਰਾ ਰਿਮੋਟ ਸੱਚੇ ਪਾਤਸ਼ਾਹ ਦੇ ਹੱਥ ਬਹੁਤ ਹੋ। ਸੋ ਪਿਆਰ ਨਾਲ ਹੀ ਖੇਡਾਂਗੇ ਆਪਾਂ ਸਾਰਾ, ਜਿੰਨਾ ਵੀ ਖੇਡਾਂਗੇ ਠੀਕ ਹੈ, ਕੋਈ ਕਮੀਆਂ ਹੋਣਗੀਆਂ ਮੇਰੇ 'ਚ ਮੈਂ ਆਪਦੀਆਂ ਪੂਰੀਆਂ ਕਰੂੰਗਾ, ਪਰ ਜਿਸ ਚੀਜ਼ ਦਾ ਜਵਾਬ ਹੋਊਗਾ ਬਾਈ ਤਾਂ ਖੁੱਲ੍ਹੀ ਕਿਤਾਬ ਹੈ, ਜੋ ਮਰਜ਼ੀ ਪੁੱਛੇ ਚਲੋ, ਮੇਰੇ ਕੋਲ ਹੈਗੇ ਜਵਾਬ ਸਾਰੀਆਂ ਗੱਲਾਂ। ਬਹੁਤ ਕਮਾਲ, ਅਤੇ ਸਭ ਦੇ ਕੋਲ ਸਭ ਗੱਲਾਂ ਦੇ ਉੱਤਰ ਹੋਣੇ ਚਾਹੀਦੇ ਆ ਜੀ। ਅਤੇ ਇੱਕ ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ ਵੀ ਹਰ ਥਾਂ ਦੇ ਉੱਤੇ ਉੱਤਰ ਦੇਣਾ ਵੀ ਔਖਾ ਹੁੰਦਾ ਬਾਈ ਜੀ ਜੀ। ਹੁਣ ਜੇ ਦਿਨ ਦੇ ਵਿੱਚ ਆਪਾਂ ਨੂੰ 200-500 ਹਜ਼ਾਰ ਬੰਦਾ ਸਵਾਲ ਕਰੇ ਤਾਂ ਹਰ ਬੰਦੇ ਦੇ ਸਵਾਲ ਨੂੰ ਉੱਤਰ ਲੈਣਾ ਔਖਾ ਵੀ ਹੋ ਜਾਂਦਾ ਜੀ। ਅਤੇ ਜੇਕਰ ਉੱਤਰ ਨਹੀਂ ਦਿੰਦੇ ਤਾਂ ਫਿਰ ਅੱਜ ਕੱਲ੍ਹ ਇਹ ਸਵਾਲ ਹੁੰਦਾ ਵੀ ਇਹਨਾਂ ਨੂੰ ਆਉਂਦਾ ਨਹੀਂ, ਪਤਾ ਹੀ ਨਹੀਂ ਗਾ, ਭੱਜ ਗਏ ਹੋਏ, ਮੈਦਾਨ ਛੱਡ ਗਏ ਹੋਏ। ਮੇਰਾ ਖਿਆਲ ਆ ਵੀ ਜਿਹਨੇ ਕੰਮ ਹੋਰ ਵੀ ਕਰਨੇ ਉਹ ਸਾਰੀਆਂ ਗੱਲਾਂ ਦਾ ਉੱਤਰ ਲੈਣ ਤੋਂ ਵੀ ਭੱਜਦਾ। ਮੈਂ ਸਟੇਜ 'ਤੇ ਬੜਾ ਓਪਨ ਹੈ ਬਾਈ, ਮੈਂ ਤਾਂ ਕਹਿੰਦਾ ਹੁੰਦਾ ਕਿ ਮਾਈਕ ਮੇਰਾ ਇਕੱਲੇ ਦਾ ਨਹੀਂ, ਕੋਈ ਵੀ ਆਓ, ਪਰ ਇੱਕ ਸਿਸਟਮ ਨਾਲ, ਜਿਵੇਂ ਮਰਿਆਦਾ ਵਿੱਚ, ਜਿਵੇਂ ਗੁਰੂ ਨਾਨਕ ਦੀ ਸਭਾ ਲੱਗੀ ਹੈ ਬਾਬੇ, ਸਿੱਧਾ ਨਾ ਬੈਠਾ ਬਾਬਾ, ਕੋਈ ਰੌਲਾ ਰੱਪਾ, ਗਾਲੀ ਗਲੋਚ, ਕੋਈ ਅਗਰੈਸਿਵਨੈਸ ਜਾਂ ਕੋਈ ਲਾਊਡਨੈਸ ਇੱਦਾਂ ਦਾ ਹੁੰਦਾ ਹੀ ਨਹੀਂ ਸੀ ਕੁਛ, ਸ਼ਾਂਤ ਚਿੱਤ ਚਾਪ ਦੀ ਉਹ ਬਹਿਸ ਕਰਦੇ ਸੀ। ਸੋ ਮੈਨੂੰ ਲੱਗਦਾ ਅਸੀਂ ਉਹਨਾਂ ਦੇ ਧੀਆਂ ਪੋਤੀਆਂ, ਸਾਨੂੰ ਵੀ ਕੋਈ ਇਕੱਲਾ, ਚਲੋ ਮੈਨੂੰ ਤਾਂ ਕੱਢ ਦਿਉ ਤੁਸੀਂ ਵਿੱਚੋਂ, ਜੋ ਪੰਜਾਬ 'ਚ ਜਿੰਨੇ ਵੀ ਮਸਲੇ ਆ ਬਾਈ, ਜੇ ਕਿਤੇ ਇੱਦਾਂ ਹੀ ਬੈਠ ਕੇ ਕਿਤੇ ਸੁਲਝ ਜਾਣ, ਭਾਵੇਂ ਸਾਡੀ ਭਾਸ਼ਾ ਨੂੰ ਲੈ ਕੇ ਹੈ, ਭਾਵੇਂ ਸਾਡੇ ਸਪਿਰਚੁਅਲ ਲਾਈਫ ਨੂੰ ਲੈ ਕੇ ਹੈ, ਸਾਡੀ ਪੋਲੀਟਿਕਸ ਨੂੰ ਲੈ ਕੇ ਹੈ, ਜਾਂ ਸਾਡੀ ਕਿਸਾਨੀ ਨੂੰ ਲੈ ਕੇ ਹੈ, ਜੋ ਬਹੁਤ ਸਾਰੇ ਮਸਲੇ ਹੈ, ਕਿਤੇ ਸਾਨੂੰ ਪੰਜਾਬੀ ਨੂੰ ਐਂ ਜੇ ਬੈਠਣਾ ਆ ਜੇ ਕਿ ਜਿੱਦਾਂ ਦੇ ਬੈਠੇ ਸੀ ਉੱਦਾਂ ਹੀ ਚਾਹ ਦਾ ਕੱਪ ਸਾਂਝਾ ਕਰਕੇ ਅਸੀਂ 2 ਘੰਟੇ ਨਿਰਸਵਾਰਥ ਹੋ ਕੇ ਅਤੇ ਬਿਨਾਂ ਕਿਸੇ ਨਫ਼ਰਤ ਦੇ ਅਸੀਂ ਗੱਲਾਂ ਡਿਸਕਸ ਕੀਤੀਆਂ, ਅਤੇ ਮੈਂ 100% ਕਹਿੰਦਾ ਕਿ ਉਹਨਾਂ ਦੇ ਰਿਜ਼ਲਟ ਨਿਕਲਣਗੇ। ਵਾਹ ਵਾਹ। ਪਰ ਜਦੋਂ ਅਸੀਂ 5 ਮਿੰਟਾਂ ਬਾਅਦ ਹੀ ਪੱਗਾਂ ਤੱਕ ਪਹੁੰਚ ਜਾਂਦੇ ਨਾ ਬਾਈ, ਬਹੁਤ ਵੱਡੀ ਗੱਲ, ਉਹਨਾਂ 'ਚੋਂ ਨਿਕਲਿਆ ਕੁਛ ਨਹੀਂ। ਮੈਂ ਤੁਹਾਨੂੰ ਸੁਣਦਾ ਰਹਿੰਦਾ ਅਤੇ ਤੁਸੀਂ ਵੀ ਤਾਂ ਬੇਵਾਕ ਹੋ ਕੇ ਇਹ ਗੱਲਾਂ ਕਰਦੇ ਹੁੰਦੇ ਨਾ, ਆਹ ਗੱਲਾਂ ਤੁਸੀਂ ਬਹੁਤ ਸੋਹਣੇ ਤਰੀਕੇ ਜਾਣੀ ਅਨਾਊਂਸ ਕਰਦੇ ਹੋ ਕਿ ਜੇ ਕਿਤੇ ਅਸੀਂ ਪਿਆਰ ਨਾਲ ਬੈਠ ਕੇ ਗੱਲਾਂ ਕਿਤੇ ਕਰਨ ਲੱਗ ਜਾਈਏ ਤਾਂ ਸਾਰੀਆਂ ਗੱਲਾਂ ਦੇ ਰਿਜ਼ਲਟ ਨਿਕਲਣਗੇ ਬਾਈ। ਸਾਡੇ 'ਚ ਕਮੀ ਨਹੀਂ ਹੈ ਬਾਈ ਪੰਜਾਬੀਆਂ 'ਚ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਾਡੇ ਸਰੀਰ ਤੰਦਰੁਸਤ ਨੇ, ਪੰਜਾਬੀ ਤੰਦਰੁਸਤ ਹੈ, ਚੜ੍ਹਦੀ ਕਲਾ ਹੈ ਪੰਜਾਬੀ, ਪੰਜਾਬ ਹੈ, ਟੁੱਟ ਟੁੱਟ ਕੇ ਫਿਰ ਦੇਖ ਲਓ ਅਸੀਂ ਆ ਕੇ ਫਿਰ ਖੜ ਜਾਂਦੇ ਹਾਂ, ਕਦਾਂ ਕੇ ਵਿਆਹ ਲੈ ਫਿਰ ਖੜੇ ਹਾਂ, ਮਿਹਨਤ ਆ ਦੇਖ ਲਓ ਹੁਣ ਔਕਲੈਂਡ 'ਚ ਬੈਠੇ, ਜੱਦੀ ਪੰਜਾਬ ਆਪਾਂ ਉੱਥੋਂ ਆਏ ਹਾਂ, ਇੱਥੋਂ ਵਾਲੇ ਵੀ ਜੱਦੀ ਪੰਜਾਬ ਛੱਡ ਕੇ ਆਏ, ਇੱਥੇ ਪੰਜਾਬ ਆਉਣ ਆ, ਇੱਕ ਪੰਜਾਬ ਬਿਲਕੁਲ। ਮੈਂ ਇਸ ਵਾਰੀ ਇੱਕ ਗੀਤ ਵੀ ਲੈ ਕੇ ਆਇਆ ਸੀ, ਮੈਂ ਕੰਠ ਕਰਨਾ, ਅਤੇ ਉਹ ਗੀਤ ਵੀ ਇਹੀ ਹੈ ਕਿ ਇੱਕ ਪੰਜਾਬ ਦੀ ਚਿੰਤਾ ਕਰਨੀ, ਚਿੰਤਨ ਕਰਨਾ ਸੋਹਣੀ ਗੱਲ ਹੈ, ਪਰ ਨਾਲ ਨਾਲ ਜਿੰਨੇ ਪੰਜਾਬ ਸਾਡੇ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਅਮੈਰੀਕਾ 'ਚ ਵਸੇ ਪਏ ਆ, ਇੰਗਲੈਂਡ 'ਚ, ਹੌਸਲਾ ਰੱਖਿਆ ਕਰੋ ਇਹਦਾ ਵੀ, ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਪੰਜਾਬਾਂ ਤੋਂ ਸਾਨੂੰ ਬਹੁਤ ਕੁਛ ਪੋਜ਼ੀਟਿਵ ਮਿਲਣਾ ਹੈ, ਬਹੁਤ ਕੁਛ ਪੋਜ਼ੀਟਿਵ ਮਿਲਣਾ ਹੈ।